ਯੋ ਆਕਾਸ਼ਵਾਣੀ ਜੰਮੂ ਹੈ ਗੋਜਰੀ ਖਬਰਾਂ ਅਸ਼ਮਾਰਾਂ ਨਾਲੋਂ ਅਬੈਦੁਰ ਰਹਿਮਾਨ। ਵਜ਼ੀਰ ਆਜ਼ਮ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਭਾਰਤ ਮਾਂ ਇਸ ਮਹੀਨਾ ਦੀ 16 ਤਾਰੀਖ ਤੇ ਕਰੋਨਾ ਵਬਾ ਦਾ ਖਾਤਮਾ ਵਾਸਤੇ ਦੁਨੀਆ ਦੀ ਸਭ ਤੋਂ ਬੜੀ ਟੀਕਾਕਾਰੀ ਮੁਹਿੰਮ ਦੀ ਸ਼ੁਰੂਆਤ ਹੋਏਗੀ। ਕੱਲ ਸ਼ਾਮ ਰਿਆਸਤਾਂ ਦਾ ਵਜ਼ਰਾਇਆਲਾ ਨਾਲ ਹੋਈ ਇੱਕ ਮੀਟਿੰਗ ਦੇ ਦੌਰਾਨ ਵਜ਼ੀਰ ਆਜ਼ਮ ਨੇ ਭਾਰਤ ਮਾਂ ਕਰੋਨਾ ਵਬਾ ਦੀ ਸੂਰਤ ਹਾਲ ਵਰ ਤਬਾਦਲਾ ਖਿਆਲ ਕੀਓ ਤੇ ਇਸ ਵਬਾ ਦਾ ਖਾਤਮਾ ਵਾਸਤੇ ਟੀਕਾਕਾਰੀ ਮੁਹਿੰਮ ਦੀ ਅਮਲਾਵਰੀ ਬਾਰੇ ਵੀ ਤਬਾਦਲਾ ਖਿਆਲ ਕੀਓ ਗਿਓ। ਵਜ਼ੀਰ ਆਜ਼ਮ ਨੇ ਕਿਹਾ ਜੇ ਪਿਛਲਾ 3-4 ਹਫ਼ਤਾਂ ਦੇ ਦੌਰਾਨ ਦੁਨੀਆ ਦਾ ਲਗਭਗ 50 ਮੁਲਕਾਂ ਮਾਂ ਕਰੋਨਾ ਵਾਇਰਸ ਦਾ ਖਾਤਮਾ ਵਾਸਤੇ ਟੀਕਾਕਾਰੀ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਇਸ ਵੇਲੇ ਤੱਕ ਪੂਰੀ ਦੁਨੀਆ ਮਾਂ 2,50,00,000 ਅਫਰਾਦ ਨਹੀਂ ਜਾਂ ਦਵਾਈ ਦਿੱਤੀ ਜਾ ਸਕੀ ਹੈ। ਉਹਨਾਂ ਨੇ ਕਿਹਾ ਜੇ ਭਾਰਤ ਅਗਲਾ ਕੁਛ ਮਹੀਨਾ ਮਾਂ ਭਾਰਤ ਦਾ 3 ਕਰੋੜ ਅਫਰਾਦ ਨਾਲ ਕਰੋਨਾ ਵਬਾ ਦਾ ਖਾਤਮਾ ਦੀ ਦਵਾਈ ਤਕਸੀਮ ਕਰਨ ਦਾ ਮਨਸੂਬਾ ਰੱਖਿਆ ਹੈ। ਜਨਾਬ ਮੋਦੀ ਨੇ ਕਿਹਾ ਜੇ ਭਾਰਤ ਮਾਂ ਤਿਆਰ ਕੀ ਗਈ ਕੋਵਿਸ਼ੀਲਡ ਤੇ ਕੋਵੈਕਸੀਨ ਨਾਂ ਦੀ ਦਵਾਈਆਂ ਨਾਲ ਇਸਤੇਮਾਲ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਇਹ ਦੋਵੇਂ ਦਵਾਈ ਸਸਤੀ ਵੀ ਹੈ। ਇਸ ਤੋਂ ਇਲਾਵਾ 4 ਮਜ਼ੀਦ ਦਵਾਈ ਤਿਆਰੀ ਦਾ ਵੱਖ ਵੱਖ ਮਰਹਲਾ ਮਾਏ। ਜਨਾਬ ਮੋਦੀ ਨੇ ਕਿਹਾ ਜੇ ਭਾਰਤ ਮਾਂ ਕਰੋਨਾ ਟੀਕਾਕਾਰੀ ਮੁਹਿੰਮ ਦਾ ਪਹਿਲਾ ਮਰਹਲਾ ਦੇ ਦੌਰਾਨ ਮਹਿਕਮਾ ਸਿਹਤ ਨਾਲ ਜੁੜੇ ਅਫਰਾਦ ਨੂੰ ਯਾ ਦਵਾਈ ਦਿੱਤੀ ਜਾਏਗੀ। ਪਹਿਲਾ ਮਰਹਲਾ ਮਾਂ ਤਕਰੀਬਨ 3 ਕਰੋੜ ਅਫਰਾਦ ਨੂੰ ਯਾ ਦਵਾਈ ਮੁਹੱਈਆ ਕੀ ਜਾਏਗੀ ਤੇ ਇਸ ਦਵਾਈ ਵਰ ਆਇਓ ਤਮਾਮ ਖਰਚੋ ਮਰਕਜ਼ੀ ਸਰਕਾਰ ਦਾ ਸਿਰ ਹੈ। ਕਰੋਨਾ ਟੀਕਾਕਾਰੀ ਦਾ ਦੂਜਾ ਮਰਹਲਾ ਮਾਂ 50 ਸਾਲ ਤੇ ਜ਼ਿਆਦਾ ਉਮਰ ਦਾ ਅਫਰਾਦ ਸ਼ਾਮਿਲ ਕੀਆ ਜਾਏਗਾ। ਵਜ਼ੀਰ ਆਜ਼ਮ ਨੇ ਕਿਹਾ ਜੇ ਇਸ ਦਵਾਈ ਦਾ ਇਸਤੇਮਾਲ ਵਾਸਤੇ ਮਾਹਿਰੀਨ ਨੇ ਤਮਾਮ ਤਰ ਹਿਫਾਜ਼ਤੀ ਇੰਤਜ਼ਾਮ ਮੁਕੰਮਲ ਕਰ ਲਈਆਂ ਏ ਤਾਂ ਕਰੋਨਾ ਵੈਕਸੀਨ ਦਾ ਮਨਫੀ ਅਸਰਾਤ ਹੋਣ ਵਰ ਸਰਕਾਰ ਨੇ ਮਰੀਜ਼ਾਂ ਵਾਸਤੇ ਬਿਹਤਰ ਇੰਤਜ਼ਾਮ ਦੀ ਸਹੂਲਤ ਦਸਤਿਆਬ ਰੱਖੀ ਹੈ। ਵਜ਼ੀਰ ਆਜ਼ਮ ਨੇ ਤਮਾਮ ਰਿਆਸਤਾਂ ਤੇ ਮਰਕਜ਼ੀ ਜ਼ੇਰ ਇੰਤਜ਼ਾਮ ਇਲਾਕਾ ਨੇ ਹਿਦਾਇਤ ਜਾਰੀ ਕੀ ਹੈ ਜਿਵੇਂ ਇਸ ਦਵਾਈ ਬਾਰੇ ਚਾਈ ਜਾ ਰਹੀ ਅਫਵਾਹਾਂ ਵਰ ਕੜੀ ਨਜ਼ਰ ਰੱਖੇ। ਉਹਨਾਂ ਨੇ ਮਜ਼ੀਦ ਕਿਹਾ ਜੇ ਆਧਾਰ ਨੰਬਰ ਦੀ ਮਦਦ ਨਾਲ ਦਵਾਈ ਹਾਸਲ ਕਰਨ ਵਾਲਾ ਅਫਰਾਦ ਦੀ ਸ਼ਨਾਖਤ ਕੀ ਜਾ ਸਕੇਗੀ ਤਾਂ ਇਸ ਦਵਾਈ ਮੁਹਿੰਮ ਦੀ ਅਮਲਾਵਰੀ ਬਾਰੇ ਸਾਰੀ ਜਾਣਕਾਰੀ ਕੋਵਿਨ ਐਪ ਪਰ ਦਸਤਿਆਬ ਰੱਖੀ ਜਾਏਗੀ। ਅੱਜ ਕੌਮ ਭਾਰਤ ਦਾ ਇੱਕ ਬੜਾ ਰੂਹਾਨੀ ਲੀਡਰ ਸਵਾਮੀ ਵਿਵੇਕਾਨੰਦਾ ਕੋ ਜਨਮ ਦਿਹਾੜੋ ਮਨਾ ਰਹੀ ਹੈ। ਉਹਨਾਂ ਨੇ ਪੂਰੀ ਦੁਨੀਆ ਮਾਂ ਭਾਰਤੀ ਵਿਦਾਨਤਾ ਬਾਰੇ ਫਿਲਾਸਫੀ ਤੇ ਯੋਗਾ ਨਾਲ ਮੁਤਾਰਫ ਕਰਾਇਓ। 1893 ਮਾਂ ਮਜ਼ਾਹਿਬ ਬਾਰੇ ਆਲਮੀ ਪਾਰਲੀਮੈਂਟ ਮਾਂ ਆਪਣਾ ਖਿਤਾਬ ਤੇ ਬਾਅਦ ਵੀ ਪੂਰੀ ਦੁਨੀਆ ਮਾਂ ਮਸ਼ਹੂਰ ਹੋ ਗਿਆ। ਸਵਾਮੀ ਵਿਵੇਕਾਨੰਦਾ ਰਾਮਾ ਕ੍ਰਿਸ਼ਨਾ ਮੱਤ ਤੇ ਰਾਮਾ ਕ੍ਰਿਸ਼ਨ ਮਿਸ਼ਨ ਦਾ ਵੀ ਬਾਨੀ ਏ। ਉਹਨਾਂ ਦਾ ਜਨਮ ਦਿਹਾੜਾ ਨਾ ਭਾਰਤ ਮਾਂ ਨੈਸ਼ਨਲ ਯੂਥ ਡੇ ਯਾਨੀ ਕੌਮੀ ਨੌਜਵਾਨ ਦਿਹਾੜਾ ਦਾ ਤੌਰ ਪਰ ਮਨਾਇਓ ਜਾਏ। ਪੂਰੇ ਮੁਲਕ ਦੀ ਤਰ੍ਹਾਂ ਮਗਰਬੀ ਬੰਗਾਲ ਮਾਂ ਵੀ ਯੋ ਦਿਹਾੜੋ ਬੜਾ ਜੋਸ਼ ਖਰੋਸ਼ ਨਾਲ ਮਨਾਇਓ ਜਾ ਰਿਹਾ ਹੈ ਤੇ ਉਹ ਦਾ ਰਿਆਸਤੀ ਬੁਜ਼ਰਾ ਖੁਦ ਸ਼ਿਮਾਲੀ ਕਲਕੱਤਾ ਮਾਂ ਜਾ ਕੇ ਉਹਨਾਂ ਨੂੰ ਖਰਾਜ ਅਕੀਦਤ ਪੇਸ਼ ਕਰੇਗਾ। ਇਸ ਤੋਂ ਇਲਾਵਾ ਰਾਮ ਕ੍ਰਿਸ਼ਨ ਮਿਸ਼ਨ ਹੈੱਡਕੁਆਟਰ ਪਰ ਵੀ ਇੱਕ ਖਸੂਸੀ ਪ੍ਰੋਗਰਾਮ ਕੋ ਇਨਕਾਰ ਕੀਤਾ ਗਿਆ ਹੈ। ਜੰਮੂ ਕਸ਼ਮੀਰ ਦਾ ਲੈਫਟੀਨੈਂਟ ਗਵਰਨਰ ਮਨੋਜ ਸਿਨਹਾ ਨੇ ਸਵਾਮੀ ਵਿਵੇਕਾਨੰਦਾ ਦਾ ਜਨਮ ਦਿਹਾੜਾ ਵਰ ਉਨ੍ਹਾਂ ਖਰਾਜ ਅਕੀਦਤ ਪੇਸ਼ ਕੀਓ ਤੇ ਕੌਮੀ ਨੌਜਵਾਨ ਦਿਹਾੜਾ ਦਾ ਮੌਕਾ ਵਰ ਲੋਕਾਂ ਨੂੰ ਮੁਬਾਰਕਬਾਦ ਦਿੱਤੀ। ਆਪਣਾ ਇੱਕ ਪੈਗਾਮ ਮਾਂ ਲੈਫਟੀਨੈਂਟ ਗਵਰਨਰ ਨੇ ਕਿਹਾ ਜੇ ਸਵਾਮੀ ਵਿਵੇਕਾਨੰਦਾ ਇੱਕ ਸਾਧੂ ਸੰਤ ਆਦਮੀ ਥਾ। ਉਹਨਾਂ ਨੇ ਕਿਹਾ ਜੇ ਵੇ ਇੱਕ ਇਨਕਲਾਬੀ ਸੋਚ ਰੱਖੇ ਥਾ ਤੇ ਨੌਜਵਾਨਾਂ ਵਾਸਤੇ ਉਨਗੀ ਜ਼ਿੰਦਗੀ ਇੱਕ ਨਮੂਨੋ ਹੈ। ਉਹਨਾਂ ਕੰਮਕਾਜ ਸਮਾਜ ਦੀ ਬਿਹਤਰੀ ਮਾਂ ਬੜੋ ਅਹਿਮ ਰੋਲ ਅਦਾ ਕਰੇ ਤੇ ਨੌਜਵਾਨਾਂ ਦੇ ਅੰਦਰ ਸਮਾਜ ਦੀ ਬਿਹਤਰੀ ਤੇ ਤਰੱਕੀ ਬਾਰੇ ਕੰਮ ਕਰਨ ਕੋ ਜਜ਼ਬੋ ਪੈਦਾ ਕਰੇ। ਲੈਫਟੀਨੈਂਟ ਗਵਰਨਰ ਨੇ ਨੌਜਵਾਨਾਂ ਦੀ ਸਲਾਹੀਅਤਾਂ ਨਾਲ ਸਾਹਮਣੇ ਲਿਆਉਣ ਵਾਸਤੇ ਇਸ ਕੌਮੀ ਨੌਜਵਾਨ ਦਿਹਾੜਾ ਦੀ ਅਹਿਮੀਅਤ ਵਰ ਜ਼ੋਰ ਪਾਇਓ। ਇੱਕ ਆਪਣਾ ਪੈਗਾਮ ਜਨਾਬ ਸਿਨਹਾ ਨੇ ਲੋਕਾਂ ਤੇ ਅਪੀਲ ਕੀ ਹੈ ਜਿਵੇਂ ਸਮਾਜ ਗਏ ਤਈ ਆਪਣਾ ਫਰਾਇਜ਼ ਨਾ ਬਾਹੂ ਵੀ ਨਿਭਾਵੇ।
ਲੈਫਟੀਨੈਂਟ ਗਵਰਨਰ ਨੇ ਕਿਹਾ ਜੇ ਜੰਮੂ ਕਸ਼ਮੀਰ ਮਾ ਨੌਜਵਾਨ ਲੋਕਾਂ ਦੀ ਤਾਦਾਦ ਅਕਸਰੀਅਤ ਮੈਂ ਹੈ ਤਾਂ ਮਜ਼ਬੂਤ ਇਰਾਦਾ ਅਤੇ ਹੌਸਲਾ ਨਾਲ ਹੀ ਇਹ ਨੌਜਵਾਨ ਆਪਣਾ ਮੁਸਤਕਬਿਲ ਨਾ ਬਿਹਤਰ ਬਣਾ ਸਕੇ। ਜੰਮੂ ਕਸ਼ਮੀਰ ਕੌਮੀ ਸ਼ਾਹਰਾਹ ਪਰ ਅੱਜ ਲਗਾਤਾਰ ਦੂਜਾ ਦਿਨ ਵੀ ਗੱਡੀਆਂ ਦੀ ਆਵਾਜਾਈ ਉਹ ਸਿਲਸਿਲੋ ਬੰਦ ਰੱਖਿਓ ਗਿਓ ਹੈ। ਐਤਵਾਰੇ ਸ਼ਾਮ 150 ਮੀਟਰ ਲੰਬੀ ਸੜਕ ਤਬਾਹ ਹੋ ਜਾਣ ਤੋਂ ਬਾਅਦ ਸ਼ਾਹਰਾਹ ਨਾਲ ਗੱਡੀਆਂ ਦੀ ਆਵਾਜਾਈ ਵਾਸਤੇ ਮੁਕੰਮਲ ਬੰਦ ਕਰ ਦਿੱਤੋ ਗਿਓ ਥੋ। ਇਸ ਸਿਲਸਿਲਾ ਮੈਂ ਦੱਸਿਓ ਗਿਓ ਹੈ ਜੇ ਤਬਾਹ ਹੋਈ ਸੜਕ ਨਾਲ ਦੁਬਾਰਾ ਇਸਤੇਮਾਲ ਕਾਬਲ ਬਣਾਉਣ ਵਾਸਤੇ ਕੰਮ ਕੀਓ ਜਾ ਰਿਹਾ ਹੈ ਅਤੇ ਇਸ ਸੜਕ ਦਾ ਕੰਮ ਨਾ ਮੁਕੰਮਲ ਹੋਣ ਮੈਂ 4 ਤੋਂ 5 ਦਿਹਾੜਾ ਲੱਗ ਸਕੇ। ਸ਼ਾਹਰਾਹ ਵਰ ਗੱਡੀਆਂ ਦੀ ਆਵਾਜਾਈ ਮੁਕੰਮਲ ਬੰਦ ਰੱਖੀ ਗਈ ਹੈ। ਸਿਰਫ ਡੋਡਾ ਵਾਲੇ ਪਾਸੇ ਜਾਣ ਵਾਲੀ ਗੱਡੀਆਂ ਨਾਲ ਉਧਮਪੁਰ ਅਤੇ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਜਾਏਗੀ। ਇਸਕੇ ਨਾਲ ਹੀ ਗੁਜਰੀ ਖਬਰਾਂ ਕੋ ਅੱਜ ਕੋ ਸ਼ਮਾਰੋ ਮੁੱਕਿਓ।